हाँ जी, सत श्रीकाल जी सारे, होप सो तुम सारे ने वधिया होंगे। तो वेलकम है थोड़ा सारा अपने यूट्यूब चैनल वीरपाल कौर 18 ते। तो अज हैगा डे हैगा संडे, तो डेट तो मैं पता नहीं किन्नी है क्योंकि हम तुम पता आप स्कूल जाने या कॉलेज जाने डेट तो डे याद करके है अज 17 हैगी है ना। तो अज आप ब्लॉग शूट कर लगे हैं, अज मम्मी वर्गे है नहीं गए, वो गए हुए आ कितने गए आ की करन गए आ कौन कौन गए आ कौन कौन, तो चल मैं ही दस दिनी भी मैं अमरिंदर ही करें, बाकी सारे गए हुए है ना। तो वो कितने गए आ वो तुम दिल खुश के ब्लॉग देख लो, पेंडू ब्लॉगर वो मैं लगता एक दो दिन छड़ के ब्लॉग आऊगा। आप थोड़े काले बंदे आप ब्लॉग शूट करके अगले दिन ही पा देने हैं, परसों वो ब्लॉग आऊगा है ना। तो कल ना मैं क्यू एन क्वेश्चन क्वेश्चन आंसर वाला पाया सी है ना, आसमी क्वेश्चन। तो वे मैं लगता जे मेरे को किसी ने 80 क्वेश्चन पूछे तो 80 के मैं लगता मैं क्वेश्चन है 60 का ही क्वेश्चन सी भी रोके वाला ब्लॉग कदों होगा, रोके वाला ब्लॉग कदों होगा। बई मेरी गल सुनो, रोके वाली पिक्चर्स एंड वीडियोज अज आप आ ब्लॉग एड करा तो सारे जने होप सो इंजॉय करोंगे। देख के दस सकते हो वीरपाल ने सोहनिया बनाईया कि नहीं बनाईया, अद्धियां ब्लरी है चल जिवें भी मर्जी है ना, बट मैं शूट का किया मैं आए एक हर एक मूवमेंट कैप्चर की है की है ना। मतलब जो खंभनी बनते उदों वाली क्या भी आप मूवमेंट कैप्चर की कि जने आए थे सारे दोटो सारे दीडियोज, तो जो फिर सारे खंभनी बन के बधाइया देंगे एक दूजे वो वाली मूवमेंट भी आप सारे कैप्चर की, तो वो अगर थोड़ा ब्लॉग से देखने मिल जाएंगे। तो एक जितना अमरिंदर के मेहंदी अंदर फोन फड़ मारे मैं थोड़े ना बह थक गई, तो जितना अमरिंदर के मेहंदी लाई सी है ना, अमरिंदर दीदी मैरिज कदों मैरिज कदों आ। बई अमरिंदर दीदी है मैरिज दीदी, मेरी तो कहड़ी दीदी है नैक्सट अमरिंदर की मैरिज हैगी नैक्सट ईयर है, तो हजे अपना कोई मंथ नहीं डिसाइड, कोई डेट नहीं फिक्स, कुछ नहीं फिक्स, वह हम अपना 2024 ही पता लगेगा। आई नहीं पता 25 च भी जा सकती है, 25 च भी जा सकती, 24 च भी रह सकती है, बट नैक्सट ईयर ठीक है। तो अगर जरा है ना इनलॉज का पिंड आप नहीं हजे रिवील कर सकते, तो रिवील करा अपन किसी की कोई मनाही नहीं, ना तो इनलॉज वालों मनाही है, तो ना अपने घरद वालों भी मनाही है भी है ना भी तुम रिवील नहीं करना। बट थोड़ी जी ना बंद आप भी पता हों भी चलो कोई चीज़ा तो प्राइवेट होंगे ही बंद दी चल नहीं दस सकते अपना। तो आप जो मैरिज हुई अमरिंदर की तो हरेक ब्लॉग के अमरिंदर दिलकुश ने नाम ले लिया करना, यदा तो कोई एड्डा चक्कर नहीं है, दिलकुश रिवील कर बहुत हुशियार हाँ हरेक चीज़। तो वैसे आप भी दस देंगे कोई एड्डा इशू नहीं है, बलाहड़ विंजू गोनेना मंडी दे नाल डिस्ट्रिक्ट बठिंडा। एक भैन का मैसेज आया सी थोड़ा पिंड केड़ा, थोड़ा पिंड केड़ा, वीरे मैं हरेक व्लॉग दे आई थिंक जे मैं 10 व्लॉग लगातार मतलब दिन छड़ के नहीं पाए उहदे विच 5 व्लॉगां च मैं दस्सिया होना भी साडा पिंड केड़ा, ते हुण भी मैं दस्सदी हां साडा पिंड हैगा बलाड़विंज। चल मैनूं ना के मैं मैनूं खा लैंदा संतरे, मैं खानी संतरे ते अमरिंदर ना के आउंदी आ, फिर उस तों बाद आपां व्लॉग कंटिन्यू करदे ते व्लॉग दे विच तुसीं देखो किहड़ियां किहड़ियां क्लिप्स आप ऐड करदे आ ते इंजॉय करो। आ बंदे कौन मैनूं तां पहचान च नहीं आउंदे आ। हाँ जी, तो रोके वाला शगन शुरू किया मासी जी बनी आते थे खमनी, मतलब अमरिंदर के मदर इन लॉ, इधर अमरिंदर के फादर इन लॉ बैठे तो उधर जीजा जी बैठे हैं, मैरून पग सजाई। चलो भाई लड्डू खवाता, पहला मेरे होर सूट पाया से बाद मैच बाद फिर अमरिंदर ने चेंज करता, तो इधर अपने पापा शगन कर लागे समीर जी के खमनी बनी आते हैं है ना, तो दवा दवा चली जाते 7 वारी पता नहीं ऐ करके बननी सी, मम्मी हर ने दसा पापा तो खमनी बनती, तो इधर मम्मी भी मूर दी लंघ गए, मम्मी कहिंदी मैं भी कपल गोल्स बनाउणे आ, मैं भी इधरले पासे जाके बैठा, तो लो भी हुण मम्मी भी बह गए, लै मम्मी चुन्नी सैट करी जांदे आ उहदी, इधर अमरिंदर दी चुन्नी नहीं सैट होंदी, मतलब मम्मी उत्ते बह गई चुन्नी दे, मम्मी ने चुन्नी नप ली सीगी तां ही ओह सिर तों लै लैंदी, अमरिंदर दा उहदी चुन्नी देखी जांदी आ। चलो बई खमणी बनती डैडी ने जिहड़े शगन विआह। हाँ जी, तो डैडी ने खवाता वीर जी नूं लड्डू, तो करता शगन हुण कराउण, हुण कर लियाउणगे फोटो, आ ये आ की दूरी एरिया तो खवाता सी, पहला की पता गुड़ खवाया होवे शायद, हां सही सही पकड़े, गुड़ दा भी शगन करदे हुंदे ने, हम इधर मक्खियां चढ़नी है, पता है उदन एक ही मक्खी सी, वो मक्खी ने तंग कीता पिया सी, इधर आ गई आंटी, आंटी ने भी चक लिया लड्डू, इधर सीट चेंज होने लग गई, मासी जी उठ खड़े सी, फिर मम्मी ने बिठाता, इधर आंटी आ गई हुण, मेरा तो सारे कितें दुपट्टा नहीं चढ़ता, खा खा लिया लड्डू, ये खाऊगी ए ए ए चुन्नी, एक मिनट हजे खाधा नहीं,
ਅਜੇ ਤਾਂ ਫੋਟੋਆਂ ਹੀ ਹੋਈ ਜਾਂਦੀਆਂ ਹਾਂ ਲੱਡੂ ਤਾਂ ਖਵਾਏ ਨਹੀਂ ਏਜੰਟੀ ਨੇ ਇੱਕ ਫੋਟੋਗ੍ਰਾਫਰ ਸੀਗੇ ਦੋ ਤਿੰਨ ਹਾਂ ਇੱਧਰ ਮਾਸੀ ਆ ਗਏ ਮਾਸੀ ਦਾ ਹੱਸੀ ਜਾਂਦੇ ਮੈਂ ਉਹਦੇ ਨਾਲ ਟ੍ਰੈਜਡੀ ਹੋ ਗਈ ਸੀਗੀ ਇਹ ਵੀ ਗੱਲ ਸੁਣਾਵਾਂਗੇ ਕਿਸੇ ਦਿਨ ਇੱਧਰ ਮਾਮੀ ਜੀ ਆ ਗਏ ਹੁਣ ਇਹ ਵੀ ਖਵਾਉਣਗੇ ਅਮਰਿੰਦਰ ਨੂੰ ਨਹੀਂ ਵੀਰ ਜੀ ਨੂੰ ਖਵਾਇਆ ਮਾਸੀ ਪਹਿਲਾਂ ਮਾਮੀ ਜੀ ਨੇ ਖਵਾਤਾ ਲੱਡੂ ਕਰਤਾ ਸ਼ਗਨ ਵਿਹਾਰ ਇਹ ਸ਼ਗਨ ਵਿਹਾਰ ਸਾਰੇ ਕਰ ਦਿੰਦੇ ਆ ਨਾ ਲੱਡੂ ਖਵਾਉਣ ਦੇ ਕੋਈ ਗੁੜ ਖਵਾਉਣ ਹੁੰਦਾ ਅਤੇ ਹੁਣ ਆ ਗਏ ਭੂਆ ਜੀ ਹਾਂਜੀ ਅਤੇ ਆ ਗਿਆ ਮਨਿੰਦਰ ਦਾ ਨਿੱਕਾ ਦਿਓਰ ਇਹ ਵੀਰ ਜੀ ਨੂੰ ਪੁੱਛੀ ਜਾਂਦਾ ਮੈਨੂੰ ਲੱਗਦਾ ਗੁੜ ਖਾਣਾ ਕਿ ਲੱਡੂ ਕੁਛ ਤਾਂ ਕੋਈ ਖਵਾਊਗਾ ਗੁੜ ਖਵਾਇਆ ਸੀ ਲਓ ਭਾਈ ਅੱਛਾ ਖਵਾਤਾ ਇੱਧਰ ਆ ਗਏ ਭੂਆ ਜੀ ਵਿਚੋਲੇ ਫੁੱਫੜ ਜੀ ਆ ਗਏ ਇਹਨਾਂ ਦੀ ਆ ਫੋਟੋ ਇਹ ਵੀਡੀਓ 'ਚ ਤਾਂ ਮਾੜਾ ਜਿਹਾ ਐਂ ਖੜ ਜਾਂਦੀ ਕਿਉਂਕਿ ਇੱਕ ਬੰਦਾ ਵੀਡੀਓ ਬਣਾਉਂਦਾ ਸੀ ਇੱਕ ਦਿਨ ਫੋਟੋ 'ਤੇ ਆ ਪੇਂਡੂ ਵਲੋਗਰ ਆ ਗਿਆ ਅਤੇ ਪੇਂਡੂ ਵਲੋਗਰ ਦੀ ਵਾਈਫ ਭਾਬੀ ਹੈਗੀ ਧਰਮ ਪਤਨੀ ਦਵਿੰਦਰਪਾਲ ਕੌਰ ਅਤੇ ਇੱਧਰ ਅੱਛਾ ਮੈਂ ਵੀ ਆ ਗਈ ਭਾਬੀ ਫੇਰ ਆ ਗਈ ਅਤੇ ਇੱਧਰ ਮੈਂ ਆ ਗਈ ਅਤੇ ਲਓ ਬਈ ਮੈਂ ਆਹ ਦੇਖ ਲਓ ਉੱਧਰ ਮੇਰੇ ਆਹ ਸੂਟ ਪਾਇਆ ਸੀਗਾ ਸਾਰੇ ਜਣੇ ਕਹਿੰਦੇ ਸੀ ਅਤੇ ਇੱਧਰ ਵਧਾਂਗਾ ਸ਼ੁਰੂ ਹੋ ਗਈਆਂ ਸੀ ਹਾਂਜੀ ਤੇ ਸਾਰਿਆਂ ਨੂੰ ਜਿਹੜੀ ਚੀਜ਼ ਦੀ ਵੇਟ ਸੀ ਦੇਖ ਲਈ ਸਾਰਿਆਂ ਨੇ ਪਿਕਸ ਨਹੀਂ ਸੋਰੀ ਵੀਡੀਓਜ਼ ਮੈਨੂੰ ਆਏ ਸੀਗੀ ਅਤੇ ਮੇਰੇ ਕੋਲ ਪਿਕਸ ਸੀ ਆ ਬਟ ਸਾਰੀਆਂ ਵੀਡੀਓਜ਼ ਵੀ ਪਈਆਂ ਸੀਗੀਆਂ ਫਿਰ ਮੈਂ ਮਨਿੰਦਰ ਨੂੰ ਆ ਕੇ ਚੱਲ ਵੀਡੀਓਜ਼ ਵੀ ਅਟੈਚ ਕਰਦੇ ਹਾਂ ਨਾ ਅਤੇ ਹੋਪਸ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਂਗਾ ਹੋਣਗਾ ਅਤੇ ਇੱਕ ਮੈਂ ਤੁਹਾਡੀ ਗੱਲ ਕਲੀਅਰ ਕਰਨਾ ਚਾਹੁੰਦੀ ਹਾਂ ਜਿਹੜਾ ਕਿ ਸਾਰਿਆਂ ਨੂੰ ਸ਼ੱਕ ਸੀਗਾ ਸਾਰੇ ਜਣੇ ਕਮੈਂਟ ਕਰਦੇ ਸੀਗੇ ਕਹਿੰਦੇ ਇੱਕ ਦਿਨ ਦਿਲਕੁਸ਼ ਨੇ ਗੱਡੀ ਦਿਖਾਈ ਸੀ ਮਾਮਾ ਜੀ ਕੀ ਬਟ ਮਾਮਾ ਜੀ ਵਰਗਿਆਂ ਨੂੰ ਬੁਲਾਇਆ ਨਹੀਂ ਉਹ ਨਾ ਉਸ ਦਿਨ ਆਂਟੀ ਦਾ ਪਤਾ ਲੈਣ ਆਏ ਸੀਗੇ ਅਤੇ ਉਦਨ ਕੋਈ ਰੋਕਾ ਨਹੀਂ ਸੀ ਹੋਇਆ ਅਤੇ ਰੋਕਾ ਉਦਨ ਹੋਇਆ ਸੀਗਾ ਤੁਸੀਂ ਦਿਲਕੁਸ਼ ਦਾ ਵਲੋਗ ਦੇਖਿਆ ਹੋਣਾ ਅੱਜ ਗਏ ਛਾਪਾ ਮਾਰਨ ਆਵਲਾ ਅੰਦਰ ਦਿਖਾਈ ਮਾੜੇ ਆਵਲਾ ਵਲੋਗ ਦੇਖਿਆ ਜਿੱਦਣ ਦਿਲਕੁਸ਼ ਦੇ ਕਾਲੀ ਪੱਗ ਬੰਨੀ ਸੀਗੀ ਇੱਕ ਦਿਨ ਪਹਿਲਾਂ ਆਪਾਂ ਕਾਲੀ ਪੱਗ ਲੈ ਕੇ ਆਏ ਸੀਗੇ ਅਤੇ ਉਹ ਦਿਲਕੁਸ਼ ਨੇ ਅਗਲੇ ਦਿਨ ਕਾਲੀ ਪੱਗ ਬੰਨੀ ਸੀਗੀ ਅਤੇ ਤੁਸੀਂ ਆਹ ਵਲੋਗ ਕੱਢ ਕੇ ਦੇਖ ਲਿਓ ਜੇ ਤੁਹਾਨੂੰ ਇਹਦੇ 'ਚ ਮਾੜਾ ਮੋਟਾ ਕਲੀਪ ਮਿਲਦਾ ਹੋਇਆ ਤਾਂ ਠੀਕ ਆ ਨਹੀਂ ਮਿਲਦਾ ਨਹੀਂ ਮੈਂ ਤੁਹਾਨੂੰ ਕਲੀਅਰ ਕਰ ਹੀ ਦਿੰਦੀ ਹਾਂ ਵੀ ਇਹ ਜਿਸ ਦਿਨ ਦਿਲਕੁਸ਼ ਨੇ ਆਹ ਵਲੋਗ ਮਤਲਬ ਬਣਾਇਆ ਸੀਗਾ ਅਤੇ ਉਸ ਦਿਨ ਹੋਇਆ ਸੀ ਅਮਰਿੰਦਰ ਦਾ ਰੋਕਾ ਅਤੇ ਉਸ ਦਿਨ ਆਪਾਂ ਕੋਈ ਵਲੋਗ ਨਹੀਂ ਸੀ ਸ਼ੂਟ ਕੀਤਾ ਤਾਂ ਕਰਕੇ ਆਪਾਂ ਜਿਹੜੀਆਂ ਕਲਿੱਪਾਂ ਸ਼ੂਟ ਕੀਤੀਆਂ ਸੀ ਉਹ ਤੁਹਾਡੇ ਨਾਲ ਕਰਤੀਆਂ ਸ਼ੇਅਰ ਅਤੇ ਹੁਣ ਆਪਣੇ ਕੋਲ ਜਿਹੜੀਆਂ ਮਹਿੰਦੀ ਵਾਲੀਆਂ ਫੋਟੋਆਂ ਇਹ ਵਲੋਗ ਚੋਰੀ ਕਰਨ ਨੂੰ ਫਿਰਦੇ ਸੀਗੇ ਕੋਈ ਜਣ ਪਰ ਅਸੀਂ ਕਰਨ ਨਹੀਂ ਅਸੀਂ ਕਰਨ ਨਹੀਂ ਦਿੱਤਾ ਸੀ ਖਿਆਲ ਦੇ ਚੈਨਲ ਦੀ ਦਿਲ ਕੁਛ ਕਹਿੰਦਾ ਮੈਨੂੰ ਵੀ ਬਣਾ ਲੈਂਦਾ ਕੰਟੈਂਟ ਅਸੀਂ ਇੱਕ ਨਹੀਂ ਇਹ ਕੰਟੈਂਟ ਸਾਡੇ ਚੈਨਲ ਤੇ ਆਊਗਾ ਅੱਧਾ ਕਲਿੱਪਾਂ ਕਹਿੰਦਾ ਮੈਨੂੰ ਦੇ ਦਿਓ ਮੈਂ ਆਪਦੇ ਚੈਨਲ ਤੇ ਪਾਉਂਗਾ ਮੈਂ ਕਿਹਾ ਨਹੀਂ ਸਾਰੀਆਂ ਕਲਿੱਪਾਂ ਸਾਡੇ ਚੈਨਲ ਤੇ ਆਉਣੀਆਂ ਕਿਉਂਕਿ ਮੈਂ ਰਿਕਾਰਡ ਕੀਤੀਆਂ ਉਹ ਕਹਿੰਦਾ ਮੈਂ ਵੀ ਕੀਤੀਆਂ ਸੀਗੀਆਂ ਮੈਂ ਕਿਹਾ ਕੋਈ ਗੱਲ ਨਹੀਂ ਵੈਸੇ ਮੈਂ ਪਤਾ ਕੀ ਕੀਤਾ ਸੀਗਾ ਦਿਲਕ ਦੇ ਫੋਨ 'ਚ ਜਿੰਨੀਆਂ ਵੀ ਮਤਲਬ ਕਲਿੱਪਾਂ ਸੀਗੀਆਂ ਉਹ ਮੈਂ ਸਾਰੀਆਂ ਆਪਦੇ ਫੋਨ 'ਚ ਉੱਧਰ ਨਹੀਂ ਸੈਂਡ ਕਰ ਲਈਆਂ ਸੀ ਦਿਲਕ ਨੂੰ ਮੈਂ ਕਿਹਾ ਡਿਲੀਟ ਕਰ ਦੇ ਕੋਈ ਗੱਲ ਨਹੀਂ ਦਿਲ ਕੁਛ ਦੇ ਦਿਮਾਗ 'ਚੋਂ ਨਿਕਲ ਗਿਆ ਕਿ ਇਹ ਕੰਟੈਂਟ ਬਣਾਉਣਗੀ ਅਤੇ ਉਹ ਅੱਜ ਕੰਟੈਂਟ ਆਪਣੇ ਕੰਮ ਆ ਗਿਆ ਅਤੇ ਆਪਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਨਾ ਅਤੇ ਇਸ ਤੋਂ ਬਾਅਦ ਜਿਹੜੀਆਂ ਫੋਟੋਜ਼ ਅਮਰਿੰਦਰ ਅਟੈਚ ਕਰੂਗੀ ਉਹ ਵਾਲੀਆਂ ਫੋਟੋਜ਼ ਉਦਣ ਖਿੱਚੀਆਂ ਸੀ ਜਿੱਦਣ ਅਮਰਿੰਦਰ ਦੇ ਮਹਿੰਦੀ ਲੱਗੀ ਸੀਗੀ ਉਹ ਤਾਂ 2-4 ਹੀ ਆ ਵਲੌਗ ਤਾਂ ਤੁਸੀਂ ਦੇਖੇ ਹੀ ਆ ਨਾ ਅਤੇ ਇਸ ਤੋਂ ਬਾਅਦ ਅਮਰਿੰਦਰ ਆਪਣੀਆਂ ਉਹ ਦੂਸਰੀਆਂ ਫੋਟੋਆਂ ਸ਼ੇਅਰ ਕਰੂਗੀ ਅਤੇ ਮਾੜਾ ਜਿਹਾ ਕਰੋ ਇੰਜੋਏ ਤੁਸੀਂ ਉਹ ਵੀ ਆ ਪੇਂਡੂ ਵਲੌਗਰ ਫੋਟੋਗ੍ਰਾਫਰ ਸੱਦਿਆ ਸੀ ਉਦਣ ਦੇਖੋ ਪੋਜ ਮਰਵਾਉਂਦਾ ਐਂ ਸਿਰੇ ਲੱਗਿਆ ਪਿਆ ਮੈਨੂੰ ਕਹਿੰਦਾ ਇੱਕ ਹੱਥ ਐਂ ਕਰ ਲੈ ਇੱਕ ਐਂ ਕਰ ਲੈ ਲੈ ਕੜਾ ਦੇ ਕੇ ਢੱਕਣ ਦਿਆ ਤੇਰੀ ਕੁੜੀਆਂ ਨੂੰ ਇੱਧਰ ਆਂਟੀ ਆ ਗਈ ਬਸ ਆਈ ਸੀ ਇੱਧਰ ਮਾਤਾ ਦੋ ਤਿੰਨ ਫੋਟੋਜ਼ ਇਹ ਮੇਰੀ ਕਿਸੇ ਨੇ ਫੋਟੋ ਨਹੀਂ ਖਿੱਚੀ ਹਾਂਜੀ ਤੇ ਦੇਖ ਲਈਏ ਫਿਰ ਮਹਿੰਦੀ ਵਾਲੀਆਂ ਪਿਕਸ ਹਨਾ ਜਿੰਨੇ ਜਿੰਨੀਆਂ ਮੈਮਰੀਜ਼ ਆਪਣੇ ਕੋਲ ਕਲੈਕਟ ਹੋਈਆਂ ਸੀਗੀਆਂ ਆਪਾਂ ਸਾਰੀਆਂ ਪਿਕਚਰਸ ਤਾਂ ਥੋੜੀਆਂ ਸੀ ਰੀਲ ਸੀਗੀਆਂ ਮੈਂ ਕਿ ਰੀਲ ਸੀਗੀਆਂ ਜਿਹੜੀ ਉਹ ਅਪਲੋਡ ਕਰ ਚੁੱਕੀਆਂ ਸੀ ਜਿਹੜੀਆਂ ਰੀਲ ਸੀਗੀਆਂ ਆਪਾਂ ਉਹ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਸੀ ਤੇ ਉਹ ਵਲੌਗ ਇੰਨੇ ਕਿ ਜ਼ਿਆਦਾ ਮਸਤੀ ਵਾਲੇ ਬਣੇ ਸੀਗੇ ਮੈਂ ਤੇ ਮਨਿੰਦਰ ਨੇ ਵੀ ਉਹ ਦੋ ਤਿੰਨ ਤਿੰਨ ਵਾਰ ਵਲੌਗ ਦੇਖਿਆ ਹਨਾ ਉਦੋਂ ਅਸੀਂ ਇੰਸਟਾਗ੍ਰਾਮ ਤੇ ਲਾਈਵ ਵੀ ਹੋਏ ਸੀ ਉਧਰ ਆਪਾਂ ਇੰਸਟਾਗ੍ਰਾਮ ਤੇ ਲਾਈਵ ਵੀ ਹੋਏ ਸੀਗੇ ਤੇ ਜਿਹੜੇ ਉਹ ਲਾਈਵ ਸੀਗਾ ਆਪਾਂ ਸ਼ੇਅਰ ਵੀ ਕੀਤਾ ਸੀ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖਿਆ ਜਾ ਕੇ ਇੰਸਟਾਗ੍ਰਾਮ ਤੇ ਜ਼ਰੂਰ ਚੈੱਕ ਕਰਿਓ ਆਪਣੇ ਮੇਰੇ ਅਕਾਊਂਟ ਤੇ ਵੀਪਲ ਕੌਰ ਬਰਾੜ ਤੇ ਪੇਂਡੂ ਵਲੌਗਰ ਤੇ ਵੀ ਲਾਈਵ ਹੋਏ ਸੀ ਨਾ ਉਹ ਵੀ ਸੱਚ ਸ਼ੇਅਰ ਕੀਤਾ ਹੋਇਆ ਸ਼ਾਇਦ ਉਹਦਾ ਦਿਲ ਕੋਈ ਦੋਨੇ ਚੈਨਲ ਤੇ ਹੋ ਸਕਦਾ ਹਨਾ ਬਟ ਮੈਂ ਆਪਣੇ ਅਕਾਊਂਟ ਤੇ ਲਾਈਵ ਵੀ ਸ਼ੇਅਰ ਕੀਤਾ ਹੋਇਆ ਤੇ ਜਦੋਂ ਉਸ ਦਿਨ ਪਤਾ ਕੀ ਹੋਇਆ ਸੀਗਾ ਮੈਂ ਤੁਹਾਡੇ ਕਿਸੇ ਵਲੌਗ 'ਚ ਆਪਾਂ ਇਹ ਗੱਲ ਸ਼ੇਅਰ ਨਹੀਂ ਕੀਤੀ ਹਨਾ ਜਦੋਂ ਡੈਡੀ ਨੇ ਅਮਰਿੰਦਰ ਦੀ ਮਹਿੰਦੀ ਦੇਖੀ ਤੇ ਮਤਲਬ ਮਹਿੰਦੀ ਦੇਖਣ ਆਈ ਸੀ ਡੈਡੀ ਤੇ ਮੈਂ ਨਾ ਉਹ ਚੀਜ਼ ਰਿਕਾਰਡ ਕਰ ਲਈ ਸੀਗੀ ਫਿਰ ਉਸ ਤੋਂ ਬਾਅਦ ਮੈਂ ਆਈ ਥਿੰਕ ਮੈਂ ਯੂਟਿਊਬ ਤੇ ਵੀ ਸ਼ੇਅਰ ਕੀਤੀ ਉਹ ਰੀਲ ਹਾਂ ਯੂਟਿਊਬ ਤੇ ਵੀ ਅੱਛਾ ਮੈਂ ਤੁਹਾਨੂੰ ਇੰਸਟਾਗ੍ਰਾਮ ਤੇ ਇੱਕ ਮਿੰਟ ਮੈਂ ਆਹ ਬੰਦ ਕਰਕੇ ਤੁਹਾਨੂੰ ਇੱਕ ਦਿਖਾਉਂਗੀ ਵੀ ਮੈਂ ਇਹਦੇ 'ਚ ਵੀ ਸ਼ੇਅਰ ਕਰੂੰਗੀ ਹਨਾ ਤੇ ਜਦੋਂ ਇੰਸਟਾਗ੍ਰਾਮ ਤੇ ਡੈਡੀ ਨੇ ਰੀਲ ਦੇਖੀ ਡੈਡੀ ਇੰਨੇ ਇਮੋਸ਼ਨਲ ਹੋ ਗਏ ਸੀਗੇ ਅਸੀਂ ਮਸਾ ਚੁੱਪ ਕਰਾਇਆ ਡੈਡੀ ਕਹਿੰਦੇ ਸੀ ਵੀ ਧੀਆਂ ਪਰਾਇਆ ਤਾਂ ਨਹੀਂ ਹੁੰਦੀਆਂ ਡੈਡੀ ਕਹਿੰਦੇ ਵੀ ਬਸ ਹੁਣ ਤੁਸੀਂ ਵੀ ਜਾ ਵੜਨਾ ਹਨਾ ਫਿਰ ਅਸੀਂ ਕਦੇ ਇਕੱਲੇ ਰਹਿ ਜਾਂਗੇ ਮਸਾ ਚੁੱਪ ਕਰਾਇਆ ਡੈਡੀ ਨੂੰ ਅਸੀਂ ਇੰਨੇ ਜਣੇ ਮਹਿਕਮੇ ਦੇ ਅੱਗੇ ਵੀ ਆਏ ਹੋਏ ਸੀਗੇ ਉਦਣ ਤੇ ਉਹਨਾਂ ਨੇ ਲੱਗ ਲੁੱਗ ਕੇ ਡੈਡੀ ਨੂੰ ਮਸਾ ਚੁੱਪ ਕਰਾਇਆ ਡੈਡੀ ਕਦੇ ਡੈਡੀ ਮਤਲਬ ਸਾਡੀ ਗੱਲ ਸੋਚ ਕੇ ਇੰਨਾ ਇਮੋਸ਼ਨਲ ਨਹੀਂ ਸੀ ਹੁੰਦੇ ਕਿਉਂਕਿ ਡੈਡੀ ਨੂੰ ਪਤਾ ਸੀ ਵੀ ਹਜੇ ਕਿਹੜਾ ਪਹਿਲਾਂ ਨਾ ਪੂਰਾ ਐਂ ਹਾਸੀ ਵਾਲਾ ਪੂਰਾ ਫੰਕਸ਼ਨ ਵਾਲਾ ਮਾਹੌਲ ਚੱਲ ਰਿਹਾ
ਜ਼ਿਆਦਾ ਹੁੰਦਾ ਹੈ ਨਾ ਤੇ ਜਦੋਂ ਹੀ ਡੈਡੀ ਨੇ ਉਹ ਰੀਲ ਦੇਖ ਲਈ ਨਾ ਡੈਡੀ ਇਮੋਸ਼ਨਲ ਹੋ ਗਏ ਸਾਰੇ ਜਣੇ ਮਤਲਬ ਸੀਰੀਅਸ ਫਿਰ ਮੰਮੀ ਕਹਿੰਦੇ ਵੀ ਚੁੱਪ ਕਰੋ ਫਿਰ ਕੁੜੀਆਂ ਰੋਣ ਲੱਗ ਜਾਣਗੀਆਂ ਨਾ ਫਿਰ ਤੇ ਫਿਰ ਆਂਟੀ ਵੀ ਉਦੋਂ ਬਾਅਦ ਸੱਚ ਉਦੋਂ ਪਹਿਲਾਂ ਆਂਟੀ ਵੀ ਜਮਾਂ ਮਤਲਬ ਠੀਕ ਸੀਗੇ ਫਿਰ ਉਸ ਤੋਂ ਬਾਅਦ ਆਂਟੀ ਵੀ ਥੋੜ੍ਹੇ ਇਮੋਸ਼ਨਲ ਹੋ ਗਏ ਸੀਗੇ ਆਂਟੀ ਫਿਰ ਆਪਦੇ ਬਿਸਤਰੇ 'ਚ ਜਾ ਕੇ ਪੈ ਗਏ ਸੀਗੇ ਹੈ ਨਾ ਵੀ ਚਲੋ ਇਮੋਸ਼ਨਲ ਬੰਦਾ ਹੋ ਹੀ ਜਾਂਦਾ ਕਿਉਂਕਿ ਘਰ ਦਿਨ ਪਹਿਲਾਂ ਆਏ ਸੀਗਾ ਵੀ ਹਜੇ ਤਾਂ ਇੱਥੇ ਹੀ ਆ ਹੈ ਨਾ ਬਟ ਹੁਣ ਅਮਨਿੰਦਰ ਦਾ ਤਾਂ ਪੱਕਾ ਹੀ ਹੋ ਗਿਆ ਨੈਕਸਟ ਈਅਰ ਅਮਨਿੰਦਰ ਨੂੰ ਦਫਾ ਕਰ ਬਕਵਾਸ ਰਾਮਾਰ ਕੋਈ ਨਹੀਂ ਬਕਵਾਸ ਨਹੀਂ ਮਜ਼ਾਕ ਦੀ ਗੱਲ ਮਜ਼ਾਕ 'ਚ ਰਹਿ ਗਈ ਚਲੋ ਵੀ ਨੈਕਸਟ ਈਅਰ ਅਮਨਿੰਦਰ ਦੀ ਮੈਰਿਜ ਹੋ ਜਾਣੀ ਹੈ ਅਤੇ ਫਿਰ ਅਮਨਿੰਦਰ ਵੀ ਪਰਾਇਆ ਧਨ ਹੋ ਜੂਗੀ ਮੈਂ ਵੀ ਪਰਾਇਆ ਧਨ ਨਹੀਂ ਹਾਂ ਪਰ ਮੈਂ ਹਜੇ ਨਹੀਂ ਹੈਗੀ ਘਰ ਦੇ ਕਹਿੰਦੇ ਹੁੰਦੇ ਆ ਵੀ ਤੂੰ ਵੀ ਪਰਾਇਆ ਧਨ ਨਹੀਂ ਤੂੰ ਵੀ ਜਾਈ ਵੜਨਾ ਵੀ ਚਲੋ ਚਲੋ ਜਿੰਨਾ ਟਾਈਮ ਹੈਗੇ ਹੈ ਨਾ ਹਜੇ ਸਾਲ ਹੈਗੇ ਆਪਦੀ ਲਾਈਫ ਨੂੰ ਇੰਜੋਏ ਕਰਦੇ ਵੈਸੇ ਤਾਂ ਲਾਈਫ ਮਗਰੋਂ ਵੀ ਇੰਜੋਏ ਹੋਊਗੀ ਬਟ ਜਿਹੜੀ ਮਤਲਬ ਆਪਾਂ ਇੱਥੇ ਇੰਜੋਏ ਕਰਨੀ ਹੈ ਨਾ ਉਹ ਤਾਂ ਥੋੜੀ ਡਿਫਰੈਂਟ ਹੋ ਜਾਂਦੀ ਹੈ ਲਾਈਫ ਇੰਜੋਏ ਤਾਂ ਉੱਥੇ ਵੀ ਹੋਣਾ ਹੀ ਹੈ ਪੇਕਿਆਂ ਦੇ ਘਰੇ ਕਹਿਣ ਦਾ ਮਤਲਬ ਸਾਲ ਰਹਿ ਗਿਆ ਤੇ ਇਹ ਹੀ ਮਤਲਬ ਥੋੜ੍ਹਾ ਜਿਹਾ ਜਦੋਂ ਆਪਾਂ ਇਹ ਗੱਲ ਸੋਚ ਲੈਂਦੇ ਹਾਂ ਫਿਰ ਥੋੜ੍ਹਾ ਜਿਹਾ ਬੰਦਾ ਇਮੋਸ਼ਨਲ ਹੋ ਜਾਂਦਾ ਪਰ ਜਦੋਂ ਸਾਲ ਸੋਚ ਲੈਂਦੇ ਫਿਰ ਉਹ ਕਹਿੰਦੇ ਵੀ ਚੱਲ ਕੋਈ ਨਹੀਂ ਇਹ ਤਾਂ ਸਾਲ ਪਿਆ ਹੈ ਨਾ ਪਰ ਐਂ ਵੀ ਹੁਣ ਦਿਨ ਪਰ ਐਂ ਨਹੀਂ ਪਤਾ ਲੱਗਦਾ ਵੀ ਸਾਲ ਕਦੋਂ ਲੰਘ ਗਏ ਮੈਂ ਉਹੀ ਕਹੀ ਨਹੀਂ ਵੀ ਹੁਣ ਉਦੋਂ ਤੋਂ ਦਿਨ ਘਟਣ ਲੱਗ ਗਏ ਨਾ ਕਿ ਵੱਧਦੇ ਹੈ ਨਾ ਵੀ ਹੁਣ ਆਇਆ ਵੀ ਇਹਨੇ ਇੱਕ ਘੱਟ ਗਏ ਫਿਰ ਹੁਣ ਅਗਲੇ ਮਹੀਨੇ ਇੱਕ ਮਹੀਨਾ ਘੱਟ ਗਿਆ ਫਿਰ ਮਹੀਨਾ ਘੱਟ ਗਿਆ ਦੋ ਮਹੀਨੇ ਘੱਟ ਗਏ ਫਿਰ ਹੁਣ ਆਏ ਘਟੀ ਜਾਂਦੇ ਆ ਹੈ ਨਾ ਅਤੇ ਆਹੀ ਮਤਲਬ ਅਮਨਿੰਦਰ ਦੀ ਦੂਸਰਾ ਰੋਕੇ ਤੋਂ ਲੈ ਕੇ ਨੂਰ ਦੀ ਗੱਲ ਤਾਂ ਦੱਸ ਹਾਏ ਸੱਚ ਬਈ ਜਦੋਂ ਮਤਲਬ ਮੈਂ ਨਾ ਜਦੋਂ ਰੋਕਾ ਹੋ ਗਿਆ ਸੀਗਾ ਵੈਸੇ ਅਸੀਂ ਪਹਿਲਾਂ ਥੋੜ੍ਹਾ ਜਿਹਾ ਵੀ ਹੋਣੀ ਸੀ ਕੀਤਾ ਕਿਸੇ ਨੂੰ ਨਹੀਂ ਦੱਸ ਕਿਸੇ ਨੂੰ ਸੀ ਵੀ ਇਹਨਾਂ ਫੋਨ ਆਈ ਜਾਂਦਾ ਦੱਸਿਆ ਹੀ ਨਹੀਂ ਸੀਗਾ ਫੜਾਈ ਹੈਲੋ ਹਾਂਜੀ ਤੇ ਵੇਚੀ ਮੈਂ ਹੁਣ ਗੱਲ ਭੁੱਲ ਗਈ ਕਿਹਦੀ ਗੱਲ ਕਰੀ ਜਾਂਦੀ ਸੀ ਆਪਾਂ ਮੈਨੂੰ ਵਿੱਚ ਫੋਨ ਆ ਗਿਆ ਦਿਲ ਕੋਈ ਨਾ ਕਹਿੰਦਾ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਜੂ ਕਹਿੰਦਾ ਤੁਸੀਂ ਮਾੜਾ ਜਿਹਾ ਪਾਸੂਨ ਪਾਣੀ ਪੈ ਦਿਓ ਮੈਂ ਚੱਲ ਪਿਆ ਹੁਣ ਵੀ ਪਿਉਣੀ ਪੈਣਾ ਚੱਲ ਕੋਈ ਨਹੀਂ ਉਹ ਤਾਂ ਪਿਆ ਦਿੰਦੇ ਹਾਂ ਤੇ ਪਰ ਐਂ ਵੀ ਜਿਹੜੀ ਮੈਂ ਗੱਲ ਕਰੀ ਸੱਚ ਨੂਰ ਵੀ ਵੀ ਅਸੀਂ ਪਹਿਲਾਂ ਕਿਸੇ ਨੂੰ ਦੱਸਿਆ ਨਹੀਂ ਸੀ ਨਾ ਰੋਕੇ ਦਾ ਵੀ ਨਹੀਂ ਮਤਲਬ ਕਿਸੇ ਚੀਜ਼ ਦਾ ਨਹੀਂ ਸੀ ਪਤਾ ਵੀ ਸਾਨੂੰ ਆਏ ਸੀ ਵੀ ਜਦੋਂ ਆਪਣੀ ਗੱਲ ਡਨ ਹੋ ਜੂਗੀ ਹੈ ਨਾ ਫਿਰ ਹੀ ਦੱਸਾਂਗੇ ਤੇ ਜਿਵੇਂ ਭੂਏ ਨੂੰ ਫੋਨ ਲਾਇਆ ਨਾ ਤੇ ਭੂਏ ਨੂੰ ਤਾਂ ਵੱਡੇ ਭੂਏ ਨੂੰ ਥੋੜ੍ਹਾ ਜਿਹਾ ਦੱਸਤਾ ਸੀ ਬਾਕੀ ਉਹਨਾਂ ਦੀ ਫੈਮਲੀ ਨੂੰ ਨਹੀਂ ਸੀ ਕਿਸੇ ਨੂੰ ਵੀ ਪਤਾ ਹੈ ਨਾ ਕੁੜੀ ਤਾਂ ਸ਼ੌਕ ਹੀ ਹੋ ਗਏ ਉਹਨਾਂ ਨੂੰ ਥੋੜ੍ਹਾ ਹਿੰਟ ਜਿਹਾ ਸੀ ਹਿੰਟ ਜਿਹਾ ਸੀਗਾ ਚਲੋ ਭੂਆ ਜੀ ਨੇ ਹੈ ਨਾ ਵੀ ਕਹਿੰਦੇ ਵੀ ਚੱਲ ਵਧੀਆ ਹੋ ਗਿਆ ਤੇ ਕੁੜੀ ਵੀ ਸ਼ੌਕ ਹੀ ਹੋ ਗਏ ਵੀ ਐਡੀ ਛੇਤੀ ਮਤਲਬ ਵੀ ਐਂ ਕਰਤਾ ਹੈ ਨਾ ਵੀ ਚਲੋ ਉੱਧਰ ਹੋ ਗਿਆ ਤੇ ਜਦੋਂ ਭੂਆ ਨੇ ਨੂਰ ਨੂੰ ਦੱਸਿਆ ਨਾ ਬਈ ਨੂਰ ਤਾਂ ਰੋਣ ਹੀ ਲੱਗ ਗਈ ਨੂਰ ਕਹਿੰਦੀ ਹਾਏ ਹੁਣ ਅਸੀਂ ਮਤਲਬ ਵੀ ਜਦੋਂ ਜਾਇਆ ਕਰਾਂਗੇ ਬੱਬੂ ਦੀ ਨੇ ਨਹੀਂ ਹੋਣਾ ਆਏ ਨਹੀਂ ਹੋਣਾ ਬਈ ਭੂਆ ਕਹਿੰਦੀ ਤਾਂ ਰੋਣ ਹੀ ਲੱਗ ਗਈ ਕਹਿੰਦੀ ਮੈਂ ਤਾਂ ਮਸਾ ਚੁੱਪ ਕਰਾਈ ਭੂਆ ਕਹਿੰਦੀ ਗੱਲ ਤਾਂ ਸੁਣੀ ਨਾ ਇਹਨੇ ਪਹਿਲਾਂ ਰੋਣ ਹੀ ਲੱਗ ਗਈ ਸੁਣੀ ਨਾ ਪਹਿਲਾਂ ਰੋਣ ਹੀ ਲੱਗ ਗਈ ਕਹਿੰਦੀ ਉਹਨੂੰ ਆਏ ਤਾਂ ਹੋਇਆ ਨਹੀਂ ਵੀ ਚੱਲ ਬੱਬੂ ਦੀ ਦੇ ਵਿਆਹ ਜਾਵਾਂਗੇ ਜੇ ਇਹ ਉਹ ਇਹ ਚੀਜ਼ ਨਾਲ ਤੱਕ ਉਹਨੂੰ ਮੈਟਰ ਹੀ ਨਹੀਂ ਕਰਦੀ ਸੀ ਕੋਈ ਪਹਿਲਾਂ ਉਹਨਾਂ ਨੂੰ ਇਹ ਚੀਜ਼ ਮੈਟਰ ਕਰਦੀ ਹੁੰਦੀ ਸੀ ਵਿਆਹ ਆਊਗਾ ਵਿਆਹ ਆਊਗਾ ਵਿਆਹ ਆਊਗਾ ਬਟ ਹੁਣ ਉਹ ਥੋੜ੍ਹੀ ਜਿਹੀ ਵੱਡੀ ਹੋ ਗਈ ਕਰਕੇ ਹੈ ਨਾ ਥੋੜ੍ਹੀ ਜਿਹੀ ਉਹ ਮਤਲਬ ਸੋਚਣ ਲੱਗ ਗਈ ਹੈ ਨਾ ਇੱਕ ਮੇਰੇ ਨਾਲ ਅਟੈਚਮੈਂਟ ਹੋ ਗਈ ਅਮਨਿੰਦਰ ਨਾਲ ਤਾਂ ਇੰਨੀ ਅਟੈਚਮੈਂਟ ਆ ਮੈਂ ਤੁਹਾਨੂੰ ਇੱਕ ਗੱਲ ਸੁਣਾ ਦਿੰਦੀ ਹਾਂ ਹੈ ਨਾ ਪਤਾ ਨਹੀਂ ਪਹਿਲਾਂ ਸੁਣਾਈ ਵੀ ਹੋਊਗੀ ਪਹਿਲਾਂ ਪਤਾ ਨਹੀਂ ਸੁਣਾਈ ਵੀ ਹੈ ਕਿ ਨਹੀਂ ਮੈਂ ਹੁਣ ਤੁਹਾਨੂੰ ਸੁਣਾਉਣੀ ਆ ਪਤਾ ਕੀ ਹੋਇਆ ਜਦੋਂ ਮਨੂ ਗਿਆ ਸੀਗਾ ਹੈ ਨਾ ਤੇ ਮੰਮੀ ਤੇ ਉਹ ਗੰਗਾ ਅਮਨਿੰਦਰ ਗੰਗਾ ਸੀ ਨਾ ਚੜ੍ਹਾਉਣ ਤੇ ਤੁਹਾਨੂੰ ਪਤਾ ਜਦੋਂ ਆਪਾਂ ਟਰੈਵਲ ਕਰਦੇ ਹਾਂ ਤਾਂ ਨੀਂਦ ਤਾਂ ਆਉਂਦੀ ਆਉਂਦੀ ਹੈ ਤੇ ਇਹ ਉੱਥੇ ਸੌਂ ਗਏ ਨਹੀਂ ਸੀ ਹੈਗਾ ਮਤਲਬ ਉੱਥੋਂ ਸਿੱਧੀਆਂ ਇੱਥੇ ਆ ਗਈਆਂ ਸੀ ਤੇ ਉਦੋਂ ਨੂਰ ਆਈ ਵੀ ਸੀਗੀ ਤੇ ਅਮਨਿੰਦਰ ਤਾਂ ਉੱਥੋਂ ਮੰਮੀ ਤਾਂ ਕੰਮ ਕੁੰਮ ਲੱਗ ਗਈ ਤੇ ਅਮਨਿੰਦਰ ਉੱਥੋਂ ਆ ਕੇ ਸੌਂਗੀ ਤੇ ਅਸੀਂ ਬਾਹਰ ਬੈਠੇ ਸੀਗੇ ਤੇ ਅਮਨਿੰਦਰ ਸੁੱਤੀ ਪਈ ਸੀ ਮੌਜੇ ਨਾਲ ਕੰਬਲ ਲੈ ਕੇ ਤੇ ਨੂਰ ਬੱਬੂ ਦੇ ਸਿਰਾਣੇ ਬੈਠੀ ਸੀਗੀ ਬੈੱਡ ਤੇ ਚੜ੍ਹੀ ਮੈਂ ਉਹਨੂੰ ਬਾਹਰ ਲਿਆਈ ਮੈਂ ਕਿਹਾ ਕੋਈ ਨਹੀਂ ਵੀ ਤੂੰ ਉਹਨੂੰ ਸੌਂ ਜਾਣ ਦੇ ਵੀ ਉਹ ਤਾਂ ਕਿਹੜਾ ਉੱਠੀ ਵੀ ਤੇਰੇ ਨਾਲ ਕੋਈ ਗੱਲਬਾਤ ਕਰੂਗੀ ਹੈ ਨਾ ਦੇਖ ਲੈ ਮੈਂ ਉਹਨੂੰ ਬਾਹਰ ਲਿਆ ਕੇ ਬਿਠਾ ਲਾ ਹੁਣ 5 ਮਿੰਟਾਂ ਬਾਅਦ ਫਿਰ ਅਮਨਿੰਦਰ ਦੇ ਜਾ ਕੇ ਸਿਰਾਣੇ ਬਹਿ ਗਈ ਵੀ ਮਤਲਬ ਵੀ ਇੰਨੀ ਕੁ ਜ਼ਿਆਦਾ ਉਹਦੀ ਇਹਦੇ ਨਾਲ ਅਟੈਚਮੈਂਟ ਆ ਮੇਰੇ ਨਾਲ ਅਟੈਚਮੈਂਟ ਘੱਟ ਹੁੰਦੀ ਹੈ ਕਿਉਂਕਿ ਮੈਂ ਮੇਰੀ ਥੋੜ੍ਹੀ ਜਿਹੀ ਰੂਲ ਥੋੜ੍ਹੇ ਜਿਹੇ ਸਖਤ ਹੈ ਅਮਨਿੰਦਰ ਦੇ ਰੂਲ ਸਖਤ ਨਹੀਂ ਹੈਗੇ ਤਾਂ ਕਰਕੇ ਵੈਸੇ ਕਰਦੇ ਹੋ ਸਾਡੇ ਦੋਨਾਂ ਦੀ ਬਹੁਤ ਆ ਪਰ ਐਂ ਅਮਨਿੰਦਰ ਦੀ ਪਤਾ ਕੀ ਆ ਮੇਰੀ ਆਦਤ ਨਹੀਂ ਵੀ ਐਂ ਲੇਲੇ ਪੇਪੇ ਜੇ ਕਰਨ ਦੀ ਅਮਨਿੰਦਰ ਦੀ ਥੋੜ੍ਹੀ ਜ਼ਿਆਦਾ ਆ ਵੀ ਉਹਨਾਂ ਨੂੰ ਐਂ ਮੋਬਾਈਲ ਜਿਹਾ ਦਿਖਾ ਲਿਆ ਐਂ ਵੀ ਉਹਨਾਂ ਨਾਲ ਥੋੜ੍ਹਾ ਜਿਹਾ ਕਰ ਲਿਆ ਹੈ ਨਾ ਗਿੱਟ ਮਿੱਟ ਜੀ ਮੇਰੇ ਤੋਂ ਘੱਟ ਹੁੰਦੀ ਸਿੱਧਾ ਹੀ ਚੱਲਦਾ ਸਵਰੀਨ ਨੇ ਥੋੜ੍ਹੀ ਜਿਹੀ ਮੇਰੀ ਖੜਕਦੀ ਜ਼ਿਆਦਾ ਆ ਉਹ ਤੰਗ ਵਾਲਾ ਕਰਦੀ ਆ ਫਿਰ ਉਹਦੇ ਵੀਰਪਲ ਲਾ ਦਿੰਦੀ ਹੁੰਦੀ ਉਹਦੇ ਚਾਂਟੇ ਤੋਂ ਫਿਰ ਉਹਦੇ ਚਾਂਟੇ ਲੱਗ ਜਾਂਦੇ ਅਮਨਿੰਦਰ ਤੋਂ ਲੱਗਦਾ ਨਹੀਂ ਅਮਨਿੰਦਰ ਨੂੰ ਹੀ ਕਰੀ ਮਰੂ ਆਏ ਜੇ ਕਰੀ ਜਾਂਦੀ ਹੋ ਫਾਇਦਾ ਹੀ ਤਾਂ ਹੈ ਨਹੀਂ ਅੱਜ ਤਾਂ ਮੈਂ ਕਹਿੰਦੀ ਨਹੀਂ ਹੁੰਦੀ ਜੜ ਵੀ ਦਿੰਦੀ ਹੁੰਦੀ ਮੈਂ ਬਹੁਤ ਘੱਟ ਬਹੁਤ ਰੇਅਰ ਚਾਂਸ ਹੈ ਜੇ ਅਮਨਿੰਦਰ ਮਾਰ ਦਿੰਦੀ ਜੇ ਵੀਰਪਲ ਕੁੱਟਦੀ ਹੋਵੇ ਫਿਰ ਮੈਂ ਬਚਾ ਵੀ ਲੈਂਦੀ ਫਿਰ ਬਚਾ ਵੀ ਲੈਂਦੀ ਵੀਰੇ ਕਹਿੰਦੀ ਚੱਲ ਕੋਈ ਨਹੀਂ ਨਾ ਆਜੋ ਮੇਰੇ ਕੋਲ ਮੈਂ ਤੁਹਾਨੂੰ ਦਿਖਾਉਣੀ ਫਲਾਨੀ ਚੀਜ਼ ਫਿਰ ਹੋਰ ਨਹੀਂ ਤਾਂ ਅਮਨਿੰਦਰ ਉਹਨਾਂ ਦੇ ਲਿਪਸਟਿਕ ਲਾ ਦਿਓ ਇੰਨੇ ਜੀ ਦਰਦ ਹਾਂ ਸਵਰੀਨ ਨੂੰ ਮੇਕਅਪ ਦਾ ਸ਼ੌਂਕ ਆ ਫਿਰ ਮੈਂ ਉਹਦਾ ਮੇਕਅਪ ਕਰ ਦਿੰਦੀ ਇੱਕ ਵਾਰੀ ਨਾ ਅਸੀਂ ਜਰਸੀ ਗੱਲ ਦਾ ਮੈਂ ਤੇ ਅਮਨਿੰਦਰ ਨੇ ਇੱਕ ਜੱਲੇ ਆਂਦਾ ਮਹਿੰਗਾ ਸੀਗਾ ਉਹ ਕੀ ਕੀਤਾ
ਮਤਲਬ ਉਹਨਾਂ ਨੂੰ ਮੇਕਅਪ ਕਰਨ ਦਾ ਸ਼ੌਂਕ ਆ ਤੇ ਅਮਨਿੰਦਰ ਤੇ ਮੰਮੀ ਇੰਨੀ ਜੜ ਵੜਦੇ ਜੀ ਜੀ ਨੇਲ ਪੇਂਟ ਲਾ ਦੇ ਦੀਦੀ ਬਲੈਸ਼ਰ ਲਾ ਦੇ ਮਤਲਬ ਹੋਰ ਜੇ ਰੋਂਦੀ ਪਈ ਹੈ ਨਾ ਮਤਲਬ ਸਬਰੀਨ ਜੀ ਹੁਣ ਮੇਰੇ ਨਾਲ ਲੜ ਪਈ ਤੇ ਰੋਂਦੀ ਪਈ ਜੀ ਉਹਦੀਆਂ ਅੱਖਾਂ 'ਚ ਪੂਰਾ ਫੁੱਲ ਪਾਣੀ ਆ ਤੇ ਜੀ ਉਹਨੂੰ ਅਮਨਿੰਦਰ ਕਹਿੰਦੇ ਆ ਜਾ ਤੇਰੇ ਮੇਕਅਪ ਕਰਕੇ ਦੇਵਾਂ ਉਹ ਰੋਂਦੀ ਇੱਕ ਮਿੰਟ ਵੀ ਸਾਹ ਬੰਦ ਕਰਕੇ ਹੀ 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 ਕਰ ਲੱਗ ਉਹ ਆਉਣ ਵਾਲੀਆਂ ਹੀ ਕਰ ਲੱਗ ਜੂਗੀ ਹੀ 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 ਹੁਣ ਆਉਣ ਵਾਲੀਆਂ ਹੀ ਉਹ ਤੇ ਆਪਾਂ ਤੁਹਾਡੇ ਉਹਨਾਂ ਦਾ ਤੇ ਜਦੋਂ ਉਹਦੇ ਮੇਕਅਪ ਕੀਤਾ ਹੋਵੇ ਵੀਰਪਾਲ ਉਹਨੂੰ ਰਵਾ ਦੇ ਫਿਰ ਉਹ ਅੱਖਾਂ 'ਚ ਜਿਹੜਾ ਪਾਣੀ ਹੁੰਦਾ ਉਹ ਵੀ ਅੰਦਰ ਹੀ ਸਮਾ ਜਾਂਦੀ ਆ ਸਮਾ ਜਾਂਦੀ ਉਹ ਹੁਣ ਹੀ ਕੱਢਦੀ ਮੈਂ ਕਈ ਵਾਰ ਛੇੜਦੀ ਨਹੀਂ ਮੈਂ ਕਹਿੰਦੀ ਹੁਣ ਵੀ ਮੇਕਅਪ ਫਿਰ ਤਾਂ ਲਿਪਸ ਤੇ ਕੀ ਮੈਂ ਕਹਿੰਦੀ ਵੀ ਉਹ ਬੋਲਣਾ ਹੀ ਛੱਡ ਦਿੰਦੀ ਵੀ ਮੇਰੇ ਲਿਪਸਟਿਕ ਲੱਗੀ ਦਸ ਗੇੜੇ ਲਾਉਂਦੀ ਆ ਸ਼ੀਸ਼ੇ ਮੂਹਰੇ ਹੁਣ ਉਹ ਆਉਣਗੇ ਮੈਨੂੰ ਲੱਗਦਾ ਆਈ ਥਿੰਕ ਪਤਾ ਨਹੀਂ ਬਈ ਮਤਲਬ ਪੇਪਰ ਤਾਂ ਉਹਨਾਂ ਦੇ 19 ਨੂੰ ਹੀ ਖਤਮ ਹੋ ਜਾਣੇ ਆਈ ਥਿੰਕ ਹਨਾ ਤੇ ਪਤਾ ਨਹੀਂ ਬਈ ਉਹਨਾਂ ਨੂੰ ਛੁੱਟੀਆਂ ਕਦੋਂ ਹੋਣਗੀਆਂ 25 ਨੂੰ ਹੋਣਗਾ ਕਿ 22 ਨੂੰ ਹੋਣਗਾ ਜਿੱਦਣ ਵੀ ਹੋਣਗੇ ਆਪਾਂ ਲੈਣ ਜਾਵਾਂਗੇ ਉਹਨਾਂ ਨੂੰ ਤੇ ਉਹ ਆਪਣੇ ਕੋਲ 8-7 ਦਿਨ ਰਹਿਣਗੇ ਤੇ ਫਿਰ ਆਪਾਂ ਉਹਨਾਂ ਦੇ ਡੇਲੀ ਵਲੌਗ ਅਪਲੋਡ ਕਰਿਆ ਕਰਾਂਗੇ ਇੱਕ ਭੈਣਾਂ ਦਾ ਮੈਸੇਜ ਆਉਂਦਾ ਵੀ ਡੇਲੀ ਵਲੌਗ ਅਪਲੋਡ ਕਰਿਆ ਕਰੋ ਡੇਲੀ ਜਿਹੜੇ ਵਲੌਗ ਹੁੰਦੇ ਉਹ ਆਪਣੇ ਪੇਂਟ ਵਲੌਗ ਚੈਨਲ ਤੇ ਆਉਂਦੇ ਹੁੰਦੇ ਆ ਰੋਜ਼ ਫਿਰ ਕੰਟੈਂਟ ਸੇਮ ਜਿਹਾ ਹੋ ਜਾਂਦਾ ਕੰਟੈਂਟ ਸੇਮ ਹੋ ਜਾਂਦਾ ਫਿਰ ਸਾਨੂੰ ਆ ਜਾਂਦਾ ਵੀ ਫਿਰ ਦਿਲ ਕੋਈ ਦੇ ਵਲੌਗ 'ਚ ਕੀ ਜਾਊਗਾ ਜੇ ਅਸੀਂ ਵਲੌਗ ਬਣਾਉਣ ਲੱਗ ਜਾਂਦਾ ਹਨਾ ਤਾਂ ਕਰਕੇ ਥੋੜਾ ਚੱਕਰ ਪੈ ਜਾਂਦਾ ਤੇ ਬਾਕੀ ਆਪਾਂ ਨੂੰ ਵਲੌਗ ਹਾਂ ਜਦੋਂ ਭੂਆ ਵਰਗੇ ਆਏ ਹਨਾ ਉਦੋਂ ਆਪਾਂ ਡੇਲੀ ਵਲੌਗ ਅਪਲੋਡ ਕਰਿਆ ਕਰਾਂਗੇ ਕਿਉਂਕਿ ਉਦੋਂ ਬੱਚਾ ਪਾਰਟੀ ਹੋਊਗੀ ਫੰਕਸ਼ਨ ਕਰਿਆ ਕਰਾਂਗੇ ਤੇ ਆ ਸੀ ਆਪਣੀਆਂ ਕੁਝ ਕੁ ਗੱਲਾਂ ਬਾਤਾਂ ਤੇ ਰੋਕੇ ਵਾਲੀਆਂ ਤੇ ਮਹਿੰਦੀ ਵਾਲੀਆਂ ਪਿਕਚਰਸ ਹੋਪਸ ਤੁਹਾਨੂੰ ਵਧੀਆ ਲੱਗਿਆ ਹੋਊਗਾ ਆਪਣਾ ਅੱਜ ਦਾ ਵਲੌਗ ਤੇ ਬਸ ਇਸੇ ਨਾਲ ਹੀ ਅੱਜ ਦਾ ਵਲੌਗ ਕਰਦੇ ਆਪਾਂ ਐਂਡ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਨਵੀਂ ਨਵੀਂ ਵੀਡੀਓ ਦੇਖਣ ਲਈ ਟਿਲ ਦੈਨ ਬਾਏ ਬਾਏ ਟੇਕ ਕੇਅਰ